बाणी अमृत सारे गुरबाणी कहे सेवक जनमाने पर तख गुरु निस्तारे। साहिब कमाल श्री गुरु गोबिंद सिंह जी महाराज वालों चलाई गई दमदमी टकसाल के बारहवें मुखी सचखंड वासी ज्ञानी गुरबचन सिंह जी वालों दसवें पातशाह के पावन स्वरूप धन धन श्री गुरु ग्रंथ साहिब जी की बाणी की संपूर्ण लड़ीवार कथा आरंभ होने जा रही है। दरबार साहिब संत ज्ञानी हरनाम सिंह जी खालसा पिंडरांवाले मुखी दमदमी टकसाल जथा पिंडरां महिता अमृतसर बड़ा जखम है कहीं विचार करना उसकी विद्या का विचार नहीं किया जा सकता। एक साहब सिंह जी पंडित जी के विद्वान उस विद्या करके सारे मथे देख पढ़ने भी एक देवते के पास वर प्राप्त कर लिया। देवतियों के वर पा के उसने सारे मथे के लेख देख लिया करे समझ लिया करे एक खोपरी पी हुई मखान भूमिका जमीन उस खोपरी के अखर लिखे हुए थे उसने पढ़ लिया कि इन्ने साल उसने जीना इन्ना सुख भोगना है इन्ना दुख भोगना है मरे के बाल खड़े छोकरी का खानी खानी की अगे होगा नतीजा ये नतीजा वेखन वास्ते पंडित ने एक छोकरी घर लिया के संदूक रख लिखी किसी संदूक से रख लिखी घर आई ने जो कभी डूरा खोले वेख्या भी आ छोकरी रखी है तो मेरे मारन वास्ते मेरे मालक ने जतन किया इस करके बड़ा डर हो गया कह लगी तो मैं मारना चाहूँगा इस वहन चुका के उसने छोकरी ने चंगी तरह पी पी के उस वे दरिया च रोड़ दिता जो दरिया च रोड़ता एक दिन वो पंडित है फिर वेखते ही भला की नतीजा निकले फिर संदूक खोल के वेखी पूछा इतने छोकरी पी सी कहते तो मेरे मारने रखी थी लिया मसान लिया के रखा थी कहते भी दसता ही कह लगी मैं तो पी के दरिया च रोड़ आई हूँ गल नहीं सी मैं समझ सकिया ये तय इस तरह करना सी परमेश्वर की कठिन विद्या का विचार छोकरी भी कह लगा सी अखर भी कह लगा सी पर मारे की विद्या भी विचार नहीं अगहान की होगा ये समझ सकिया इस प्रकार उसकी कठिन विद्या है जी सारे के मथे के करी लेख कलम लिखे लेख मे उसकी विद्या के विचार नहीं कह जा सकता सीधे बड़ा कठिन विचार है समझ समझ नहीं पी है साज करे तन परमेश्वर के भाई महाराज बल में गाना करो क्योंकि भाई उस परमेश्वर के बल में सीधे कौन गा सकता है जरा देखो सूक्ष्म शरीर साज करके कहना जो मिलदे से मां जुड़िया हिखने से महीने माता के गर्भ विच सारे शरीर के अंग बनते हैं सारे सौ जन्म का ज्ञान हो जाता है इस प्रकार की हालत होंगी है कि शरीर में सार करके फिर सिंधे की खे कर मिट्टी कर देता है इस परमेश्वर के अश्चर्यकारी और बल में कौन गा सकता सीधे गाया नहीं जाता किसी के पास सीधे इस परमेश्वर के गुणों में और बल में कौन गा सकता है देखो जीव जरा है ये जिस परमेश्वर की देह में लेके बहुत सूक्ष्म जी है अंदर ऐसी साढ़े तीन मन की देह नहीं सकता है जिस परमेश्वर की शक्ति के आकरे ये जीव अपने देह में पत्ती फिर है धार्मिक पत्ती जिन्हें उसने आप भी देगा उस परमेश्वर के बल में कौन जा सकता है जेने जीवों के पासों इन्हें ये दे दिता है तो फिर परमानंद पूरी होकर ला लेंदा फिर तो फिर परमानंद अनुसार दे दिता है उस परमेश्वर को कौन गा सकता है। दावा को जापा दुख दूर उस परमेश्वर को सीधे कौन गा सकता है जो जानने को भी बुद्धि करके दूर है
ਦੇਖਣ ਤੋਂ ਵੀ ਦੂਰ ਹੈ, ਸਮਝ ਨੀ ਪੈਂਦੀ ਨੇਤਰਾਂ ਨਾਲ ਸਰੂਪ ਦੀ, ਤੇ ਬੁੱਧੀ ਕਰਕੇ ਆਪਦੀ ਅਕਲ ਕਰਕੇ ਵੀ ਅਸੀਂ ਜਾਣ ਨੀ ਸਕਦੇ ਕਿਸੇ ਦੇ ਸਰੂਪ ਨੂੰ। ਜਾਤਾ ਦਿਸੇ ਦੂਰ ਇਨਫੋਰਮੇਸ਼ਨ ਦੀ ਸਤਹ ਨਾਲ ਅੱਖਾਂ ਦੇ ਨਾਲ ਦੂਰ ਤੱਕ ਵੇਖ ਸਕਦੇ ਹਾਂ, ਜਿਹਦੀ ਸਤਹ ਦੇ ਨਾਲ ਹਿਰਦੇ ਨਾਲ ਅਸੀਂ ਦੁੱਖ ਦੁੱਖ ਨੂੰ ਮਹਿਸੂਸ ਕਰਦੇ ਜਾਣ ਲੈਂਦੇ ਹਾਂ। ਉਸ ਦਿਨ ਇਸ ਨੂੰ ਕੌਣ ਗਾ ਸਕਦਾ, ਨਹੀਂ ਗਾਇਆ ਜਾ ਸਕਦਾ। ਪ੍ਰਤੀਕਾਂ ਨੂੰ ਵੇਖ ਰਿਹਾ ਹੈ, ਜੋ ਅਸੀਂ ਚੰਗਾ ਕੰਮ ਕਰਦੇ ਹਾਂ ਉਹ ਵੀ ਵੇਖਦਾ ਹੈ, ਜਿਹੜੇ ਭੈੜੇ ਕੰਮ ਕਰਦੇ ਹਨ ਤੇ ਕਰਦੇ ਹਾਂ ਤੁਮਾਰਾ ਵਿਕਾਰ ਸੁਣੇ ਕਰਦੇ ਹੋ ਸੰਸਾਰ, ਉਹਦੀ ਸ਼ਕਤੀ ਦੇ ਆਸਰੇ ਦੁਨੀਆਂ ਚ ਪਤਾ ਲੱਗ ਜਾਂਦਾ ਨਾ। ਭਾਵੇਂ ਚੋਰੀ ਅਸੀਂ ਦੇਖੇ ਅਣਖ ਪੜਦੇ ਨੇ ਕਮਾਉਣੇ ਮੰਦ ਕਰਨਾ, ਫਿਰ ਵੀ ਮਹਾਰਾਜ ਜਾਣ ਲੈਂਦੇ ਹੈ ਕਿ ਸਾਰਿਆਂ ਦੇ ਹਾਜ਼ਰਾ ਹਜ਼ੂਰ ਨੇੜੇ ਤੋਂ ਨੇੜੇ ਹੋ ਕੇ ਹਾਜ਼ਰ ਸਾਹਮਣੇ ਹਜ਼ੂਰ ਨੇੜੇ ਹੋ ਕੇ ਵੇਖ ਰਿਹਾ ਜਿਹੜਾ, ਉਸ ਪਰਮੇਸ਼ਰ ਦੇ ਬਲ ਨੂੰ ਕੌਣ ਗਾ ਸਕਦਾ ਹੈ। ਕਥਨਾ ਕਥਾ ਦੇ ਕਥੀ ਕਥਨੀ ਕਰਨੀ ਕਰਕੇ ਉਹਦੀ ਕਥਾ ਦਾ ਪੇਪਰ ਹੀ ਨਹੀਂ ਆਉਂਦਾ, ਉਹਦੀ ਕਥਾ ਵੀ ਪੂਰੀ ਕਥਨ ਕੀਤੀ ਜਾ ਸਕਦੀ ਕਿਸੇ ਦੇ ਪਾਸੋਂ। ਉਹਦੀ ਕਥਾ ਦਾ ਪੇਪਰ ਨਾ ਕਿੰਨਾ ਦੇਵਤਿਆਂ ਤੋਂ ਨਹੀਂ ਆਇਆ, ਉਹ ਪਰਮੇਸ਼ਰ ਦੀ ਐਸੀ ਕਥ ਕਥਾ ਹੈ। ਕਥ ਕਰ ਕਥੀ ਕਥਨ ਵਾਲੇ ਹੋ ਕੇ ਫਾਟੜ ਕਥਾ ਦੇ ਰਾਹੀਂ ਕਥਨ ਕੀਤਾ, ਕੋਟੀ ਕਰੋੜਾਂ ਜੀਵਾਂ ਨੂੰ ਡੇਢ ਕਰੋੜਾਂ ਹੀ ਕਰੋੜੀ ਕਰੋੜਾਂ ਕੋਟੀਆਂ ਜੁਗਤੀਆਂ ਦੇ ਦੇ ਕੇ ਫਿਰ ਵੀ ਕਥਨਾ ਕਥੀਨਾ ਆ ਗਿਆ ਕਰੋ ਕੇ, ਉਹ ਕਥਾ ਦੇ ਕਥਨੇ ਕਰਕੇ ਪਰਮੇਸ਼ਰ ਦੇ ਜਹ ਜਾ ਟੋਕਾ ਨਹੀਂ ਆਉਂਦਾ, ਉਹ ਜਾਣਦਾ ਉਸ ਪਰਮੇਸ਼ਰ ਦਾ ਜਸ ਜਿਹੜਾ ਹੈ। ਕੋਈ ਵੀ ਨਹੀਂ ਗਾ ਸਕਦਾ, ਕਹਿੰਦੇ ਹਾਂ ਗਾਉਂਦੇ ਤਾਂ ਹੈ, ਕੌਣ ਕੌਣ ਗਾਉਂਦੇ ਹੈ? ਦਾਵਾ ਤੇ ਤਾਣ ਇਸ ਪਰਮੇਸ਼ਰ ਦੇ ਭਾਈ ਤਾਣ ਬਲ ਨੂੰ ਗਾਉਂਦਾ ਹੈ। ਕਿਸੇ ਕਿਸੇ ਚ ਤਾਣ ਬਲ ਹੁੰਦਾ, ਉਹਨਾਂ ਕੋਲ ਤਾਣ ਨੂੰ ਬਲ ਨੂੰ ਗਾਉਂਦੇ, ਬਾਕੀ ਦਾ ਮਹਾਰਾਜ ਦਾ ਬਲ ਨਹੀਂ ਕਹਿ ਸਕਦਾ। ਜਿੰਨਾ ਕਾਲ ਵਿੱਚ ਕੁੱਝ ਤੇ ਹਿੰਮਤ ਕਹਿੰਦੇ ਉਹਨਾਂ ਕੋਲ ਬਲ ਨੂੰ ਗਾਈ ਜਾਂਦੇ ਹਨ। ਜੇ ਕਿਸੇ ਨੂੰ ਵਡਿਆਈਆਂ ਮਿਲੀਆਂ ਹਨ ਚਾਰੀ ਸੁੰਦਰ, ਉਹ ਵਡਿਆਈਆਂ ਨੂੰ ਗਾਉਂਦਾ। ਜੇ ਕਿਸੇ ਚਾਰ ਪ੍ਰਸਾਦ ਚੰਗੇ ਮਿਲੇ ਸੇਵਕਾਂ ਚਾਰ, ਉਹਦੇ ਪ੍ਰਸਾਦਾਂ ਨੂੰ ਗਾਉਂਦਾ। ਇਸ ਪ੍ਰਕਾਰ ਗਾਉਂਦੇ ਵੀ ਹਨ। ਦਾਰਾ ਤੇ ਵਿਦਿਆ ਵਿਖਣ ਦੀ ਚਾਰ, ਕਈ ਲੋਕ ਵਿਖਣ ਕਿਸਮ ਵਿਦਿਆ ਦਾ ਵਿਚਾਰ ਪੜ੍ਹ ਪੜ੍ਹ ਕੇ ਨਿਆਂ ਆਰਗਾਂ ਨੂੰ ਸ਼ਾਸਤਰਾਂ ਨੂੰ ਇਸ ਪਰਮੇਸ਼ਰ ਦੀ ਵਿਚਾਰ ਕਰਨੀ ਬੜੀ ਕਠਿਨ ਹੈ, ਵਿਦਿਆ ਕਰਕੇ ਵੀ ਅੰਤ ਨਹੀਂ ਆਉਂਦਾ। ਕਾਵ ਕੋਸ਼ ਪੜਿਆ ਹੋਇਆ ਹੋਵੇ, ਵਿਆਕਰਨ ਪੜਿਆ ਹੋਵੇ, ਇਸ ਪ੍ਰਕਾਰ ਸਿੱਖਿਆ ਪਲ ਕੇ ਨੋਟ ਕੇ ਜੋ ਕਿਸੇ ਪਿੰਗੇ ਦੇ ਵਿਆਕਰਨ ਪੜਿਆ ਹੋਵੇ, ਕੋਈ ਉਹਦੀ ਵਿਚਾਰ ਬੜਾ ਕਠਿਨ ਹੈ। ਕਈ ਇਸ ਪ੍ਰਕਾਰ ਅਸੀਂ ਗਾਉਂਦੇ ਹਨ। ਗਾਵੇ ਤੇ ਸਾਜ ਕਰੇ ਤਨਖੇ, ਇਸ ਪ੍ਰਕਾਰ ਗਾਉਂਦੇ ਤੇ ਵੇਖੋ ਨੂੰ ਇਹ ਕੈਸਾ ਚੱਲ ਗਿਆ ਹੈ। ਇਹਨੂੰ ਸਰੀਰ ਨੂੰ ਸਾਜਨਾ ਕਰਦਾ, ਮਹਾਰਾਜ ਸਾਜਦਾ ਤੇ ਖੇਡ ਕਰਦਾ ਜਾਣ ਕੇ ਗਾਉਂਦਾ ਹੈ।
ਲੈ ਫਿਰ ਗਏ ਕਈ ਸਾਹਿਬ ਸਿੰਘ ਜੀ ਨੂੰ ਗਾਉਂਦੇ ਸਨ ਕਿ ਵੇਖੋ ਜੀ ਸੂਖੀ ਨੇ ਇਹ ਦੇਹ ਅੱਧੀ ਮੋਟੀ ਨੂੰ ਲਈ ਫਿਰਦਾ ਇਹ ਮਹਾਰਾਜ ਦੇ ਆਸਰੇ ਹੀ ਹਨ ਇਸ ਪ੍ਰਕਾਰ ਜੀਆਂ ਦੇ ਪਾਸੇ ਦੇਹ ਲੈ ਲੈਂਦਾ ਪਰਮੇਸ਼ਵਰ ਫਿਰ ਹੋਰ ਦੇ ਵਾਸਨਾ ਅਨੁਸਾਰ ਦੇ ਦਿੰਦਾ ਕਈ ਐ ਮਹਾਰਾਜ ਨੂੰ ਗਾਉਂਦੇ ਹਨ ਨੇੜੇ ਤੋਂ ਨੇੜੇ ਹੈ ਇਸ ਪ੍ਰਕਾਰ ਵੇਖ ਕਰਕੇ ਉਸ ਪਰਮੇਸ਼ਰ ਨੂੰ ਗਾਉਂਦੇ ਹਨ ਕਥਨਾ ਕਥੀ ਮਹਾਰਾ ਤੇ ਗਾਉਣ ਵਾਲੇ ਜਿਹੜੇ ਉਸ ਪਰਮੇਸ਼ਰ ਦੀ ਕਥਨਾ ਕਥਾ ਨੂੰ ਕਥੀ ਕਰਦੇ ਹੈ ਕਥਨ ਪਰ ਮਹਾਰਾਜ ਦੀ ਕਥਾ ਦਾ ਤੋਤਾ ਨਹੀਂ ਆਉਂਦਾ ਕਾਫੇ ਕਾਫੇ ਕਾਫੀ ਕੋਟੀ ਕੋਟ ਕੋਟ ਕਥਨ ਆਏ ਹੋ ਕੇ ਲੱਖਾਂ ਨੇ ਕੋਟੀਆਂ ਦੇ ਕੇ ਕਥਨ ਕੀਤੀ ਵਰਤਮਾਨ ਸਮੇਂ ਤੇ ਲੱਖਾਂ ਨੇ ਕਥਨ ਆਏ ਹੋ ਕੇ ਕਥਨ ਕੀਤੀ ਇਸ ਪ੍ਰਕਾਰ ਨੂੰ ਕਰੋੜਾਂ ਕਥਨ ਆਏ ਹੋ ਕੇ ਕੋਟੀਆਂ ਦੁਆਰਾ ਕਥਨ ਕਰਨਗੇ ਨਾ ਆਇਆ ਕੋਈ ਪਰਮੇਸ਼ਰ ਦੀ ਕਥਾ ਦਾ ਤੋਤਾ ਨਹੀਂ ਆਉਂਦਾ ਘਾਟਾ ਨਹੀਂ ਆਉਂਦਾ ਬੇਅੰਤ ਬੇਅੰਤੀ ਹੈ ਬੇਅੰਤ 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 ਕੋ ਕਰੰਤ ਪਾਸ ਦੇਖੀਏ ਇਹ ਵੀ ਕਥਾ ਦਾ ਅੰਤ ਨਹੀਂ ਆਉਂਦਾ ਬੇਅੰਤ ਹੈ ਪਰਮੇਸ਼ਰ ਇਸੇ ਪ੍ਰਕਾਰ ਹੋਰ ਕੋਲੋ ਮਹਾਰਾਜ ਕਿਰਪਾ ਕਰਕੇ ਦੱਸੋ ਇਸ ਪਰਮੇਸ਼ਰ ਦੇ ਤੁਸੀਂ ਕੌਣ ਕੌਣ ਜਾਣਦੇ ਹੋ ਤਾਂ ਮਹਾਰਾਜ ਸਾਹਿਬ ਕਹਿੰਦੇ ਹੋ ਸਿੱਧੇ ਦਾਵਾ ਕੋ ਤਾਂ ਇਸ ਪਰਮੇਸ਼ਰ ਦੇ ਤਾਂ ਬੰਦੇ ਕੌਣ ਕੋਈ ਜਾਂਦਾ ਹੈ ਮਹਾਰਾਜ ਸਾਹਿਬ ਤਾਂ ਬਲ ਦਿੱਤਾ ਹੈ ਜਿਹਦੀ ਰੱਖਿਆ ਕੀਤੀ ਹੈ ਮਹਾਰਾਜ ਬਲ ਨੂੰ ਗਾਉਂਦੇ ਮੇਰੀ ਆਸ ਨਾਲ ਰੱਖਿਆ ਕੀਤੀ ਪਰਮੇਸ਼ਰ ਨੂੰ ਕਈ ਉਸਦੇ ਬਲ ਦੇ ਤਾਂ ਗਾਉਣ ਕਰਦੇ ਹਨ ਦਾਵਾ ਤੇ ਦਾਤ ਜਾਣੇ ਨਿਸ਼ਾਨ ਨਿਸ਼ਾਨ ਮੱਥੇ ਤੇ ਲੇਖ ਲਿਖੇ ਹੋਏ ਹੈ ਇਹ ਜਾਣਦੇ ਨੇ ਕਿ ਪਰਮੇਸ਼ਰ ਨੇ ਸਾਨੂੰ ਇਹ ਬਾਤਾਂ ਦਿੱਤੀਆਂ ਇਸ ਪ੍ਰਕਾਰ ਮਹਾਰਾਜ ਦਾਤਾਂ ਦੇ ਤਾਂ ਗਾਉਂਦੇ ਹਨ ਵਿਦਵਾਨ ਲੋਕ ਵਿਦਿਆ ਪੜ੍ਹ ਪੜ੍ਹ ਕੇ ਉਸ ਪਰਮੇਸ਼ਰ ਦੇ ਵਿਦਿਆ ਤੋਂ ਵੀ ਇਹ ਕਠਿਨ ਵਿਚਾਰ ਜਾਣ ਕੇ ਗਾਉਂਦੇ ਹਨ ਆਪਣੀ ਸਮਰੱਥਾ ਦੇ ਤਹਿਤ ਇਹ ਅੰਤਰਯਾਮੀ ਸੰਬੰਧ ਹੈ ਇਹ ਸੰਬੰਧ ਜਾਣ ਕੇ ਗਾਉਂਦੇ ਹਨ ਸਾਰਾ ਕੋ ਜੀ ਲੈ ਫਿਰ ਗਏ ਇਸ ਪ੍ਰਕਾਰ ਹੈਰਾਨਗੀ ਚਾਰੇ ਪਰਮੇਸ਼ਰ ਨੂੰ ਵੇਖੋ ਜੀਆਂ ਦੇ ਪਾਸੋਂ ਦੇਹ ਲੈ ਲੈਂਦਾ ਅਤੇ ਫਿਰ ਸਤੀ ਪਾਤਸ਼ਾਹ ਉਹਨੇ ਜੀਆਂ ਦੇ ਪਾਸੋਂ ਦੇਹ ਦੀ ਬਖਸ਼ੀ ਕਰ ਦਿੰਦਾ ਜਿਹੀ ਵੀ ਉਹਦੀ ਵਾਸਨਾ ਹੁੰਦੀ ਹੈ ਕਿਉਂ ਗਾਉਂਦੇ ਹੈ ਇਹ ਜੀਵ ਸੂਖੀ ਕਹਿੰਦੇ ਵੇਖੋ ਦੇਹ ਨੂੰ ਲਈ ਫਿਰਦਾ ਕਿਉਂ ਜਾਣ ਕੇ ਵੀ ਗਾਉਂਦੇ ਸਜ ਹੋ ਕੇ ਨੇੜੇ ਜਾਣ ਕਰਕੇ ਉਸ ਪਰਮੇਸ਼ਰ ਨੂੰ ਜਾਣਦੇ ਹੋਣਗੇ ਇਸ ਪ੍ਰਕਾਰ ਸਭ ਚੰਗੇ ਗੀਤ ਹੈ ਪ੍ਰਮਾਣ ਵੀ ਦੇ ਕੌਣ ਕੌਣ ਗਾਉਂਦੇ ਹੈ ਤਾਂ ਗੁਰੂ ਮਹਾਰਾਜ ਸਾਹਿਬ ਕਹਿੰਦੇ ਗਾਉਂਦੇ ਕਈ ਕਈ ਕੌਣ ਬਲਦੇ ਪਾਈ ਪੁਰਾਣਾ ਵਾਲੇ ਵਿਆਸ ਲਿਖੀ ਜੀ ਉਸ ਪਰਮੇਸ਼ਰ ਦੇ ਕੌਣ ਬਲ ਨੂੰ ਗਾਉਂਦੇ ਹੈ ਇਹ ਕਿਸੇ ਕੌਣ ਜਿਵੇਂ ਕਦੀ ਰੱਖਿਆ ਹੋਈ ਹੈ ਕਿਹਾ ਨਾਲ ਭਗਤੀ ਜਿਵੇਂ ਰੱਖਿਆ ਕੀਤੀ ਮਹਾਰਾਜ ਨੇ ਤੁਸੀਂ ਭਗਤੀ ਜਿਵੇਂ ਦਰਸ਼ਨ ਦਿੱਤੇ ਤੂੰ ਪੁਰਾਣ ਕਮਤ ਵਾਲੇ ਉਸ ਪਰਮੇਸ਼ਰ ਦੇ ਪਾਈ ਨਾਰਦ ਮੁਨੀ ਨੇ 11 ਪ੍ਰਕਾਰ ਦੀ ਭਗਤੀ ਉਸਨੂੰ ਲਿਖੀ ਹੈ ਉਹ ਕੋਈ 5 ਰਾਤੇ ਗ੍ਰੰਥ ਲਿਖਣ ਵਾਲਾ ਨਾਰਦ ਮੁਨੀ ਜੋ ਹੈ ਉਹ ਮਹਾਰਾਜ ਸਾਹਿਬ ਦੇ ਦਾਤਾ ਨੂੰ ਗਾਉਣਾ ਚਾਹੇ ਈਸ਼ਵਰ ਨੂੰ ਸਾਡੇ ਤੇ ਪੰਜ ਰਾਤੇ ਪੁਰਾਣ ਵਾਲਾ
ਮਾਰਗ ਮੁਨੀ ਨਿਸ਼ਾਨ ਕਰ ਜਾਣ ਕਰਕੇ ਜਾਂਦਾ ਹੈ। ਕਪਿਲ ਮੁਨੀ ਜਿਹੜਾ ਹੈ ਆਪਣੀ ਮਾਤਾ ਦੇ ਰੂਚੀ ਦੇ ਤਾਈ ਇਸ ਨੂੰ ਉਪਦੇਸ਼ ਦਿੱਤਾ ਹੈ। ਉਸ ਪਰਮੇਸ਼ਵਰ ਦੇ ਸਾਖੀ ਚੇਤਾ ਕੋਲ ਮਿਲਣ ਵਾਸਤੇ ਇਸ ਸੰਗੇ ਹੀ ਪ੍ਰਖਿਆ ਕੀਤੀ ਦੁਆਰਾ ਜੋ ਜੀਵ ਦਾ ਸਾਖੀ ਰੂਪ ਕਰਕੇ ਕੁਛ ਨੂੰ ਕਰਦਾ ਈਸ਼ਵਰ ਵਾਪਰੀਆਂ ਨੂੰ ਇਹ ਉਸ ਪਰਮੇਸ਼ਵਰ ਦੇ ਗੁਣਾਂ ਨੂੰ ਸਾਖੀ ਚੇਤੇ ਰੂਪ ਕਰਕੇ ਗਾਇਨ ਕਰਦਾ ਹੈ। ਇਹ ਕਵੀ ਤੱਤਵਾਦੀ ਹੈ, ਕਤੀਆਂ ਪੁਰਖ ਨੂੰ ਮੰਨਦਾ, ਪੁਰਖੇ ਦਾ ਕਾਰਨ ਕਾਰਜ ਨੂੰ ਮੰਨਦਾ। ਇਸ ਪ੍ਰਕਾਰ ਪ੍ਰਕਿਰਤੀ ਕਰਕੇ ਜਿਹੜੀ ਪ੍ਰਧਾਨਤੀ ਨੂੰ ਗੁਣਾਂ ਦੀ ਸਾਮਿਆਂ ਗਈ ਨਾਮ ਪ੍ਰਧਾਨ ਕਹਾਵੇ ਸੋਈ ਉਹਨਾਂ ਗੁਣਾਂ ਦੀ ਸਾਮਿਆਂ ਵਾਸਤੇ ਜਿਹੜੀ ਪ੍ਰਧਾਨ ਮਾਇਆ ਹੈ ਉਹ ਪ੍ਰਧਾਨ ਮਾਇਆ ਵਿਚਾਰ ਰੂਪ ਹੋ ਕੇ ਜਿਹੜੀ ਪ੍ਰਤੀ ਪ੍ਰਕਿਰਤੀ ਨੂੰ ਵਿਚਾਰ ਹੈ ਵਿਚਾਰ ਰੂਪ ਉਹਨੂੰ ਮੰਨਦਾ ਹੈ। ਇਹਦੇ ਕਰਕੇ ਮੋਖ ਮੰਨਦਾ ਹੈ ਅਤੇ ਭੋਗ ਰੂਪ ਹੋਈ ਜਿਹੜੀ ਉਹਨਾਂ ਨੂੰ ਭੋਗ ਰੂਪ ਲੱਗਣਾ ਉਹ ਬੰਧਨ ਰੂਪ ਮੰਨਦਾ ਹੈ। ਇਸ ਪ੍ਰਕਾਰ ਉਸਦੇ ਗੁਣਾਂ ਨੂੰ ਉਹ ਦੀਆਂ ਵਿਗਿਆਨੀਆਂ ਨੂੰ ਸਾਹ ਕਤਲ ਮੁਨੀ ਸਾਹ ਸ਼ਾਸਤਰ ਦਾ ਕਰਕੇ ਸੁੰਦਰ ਜਾਣ ਕਰਕੇ ਸਾਖੀ ਚੇਤਾ ਕੋਲ ਨਿਰਗੰਸ਼ ਕਰਕੇ ਕਸਮ ਕਰਦਾ ਹੈ। ਗਾਇਆ ਤੇ ਵਿਦਿਆ ਵੇਖਣ ਦੀ ਚਾਰ ਰਿਸ਼ੀ ਜਿਹੜਾ ਹੈ ਇਹ ਵਿਦਿਆ ਦੇ ਨਿਆਂ ਸ਼ਾਸਤਰ ਹੈ ਇਹਦਾ ਜਿਸਮ ਬੜਾ ਕਠਿਨ ਵਿਚਾਰ ਹੈ ਜਿਵੇਂ ਕਿ ਮੈਂ ਗਰ ਮੰਨੇ ਸੱਤ ਪਦਾਰਥ ਮੰਨੇ ਤੇ ਮੈਂ ਤੇ ਸ੍ਰਿਸ਼ਟੀ ਮੰਨਦਾ ਹੈ ਇਹ ਜੀਵ ਹੈ ਤੇ ਵਿਗਿਆਨ ਹਮੇਸ਼ਾ ਲਈ ਮੰਨਦਾ ਈਸ਼ਵਰ ਨੂੰ ਇੱਕ ਦੇਸੀ ਮੰਨਦਾ ਹੈ ਅਤੇ ਆਤਮਾ ਦੇ ਤਾਈ ਅੱਧਾ ਜੜ ਮੰਨਦਾ ਹੈ ਅੱਧਾ ਚੇਤਨ ਮੰਨਦਾ ਹੈ। ਇਹ ਕਹਿੰਦਾ ਜਿਸ ਸੁਖ ਦੇਸ਼ਾ ਵਿੱਚ ਆਉਂਦਾ ਉਹ ਜੜ ਹੁੰਦਾ ਹੈ ਜਿਹੜੇ ਸੁਖਨ ਵਿੱਚ ਹੁੰਦਾ ਹੈ ਤੇ ਜਾਗਰ ਜਿੰਨੇ ਉਹਦੇ ਚੇਤਨ ਹੁੰਦਾ ਹੈ ਇਹ ਮਨ ਦੀ ਹਾਲਤ ਨੂੰ ਆਤਮਾ ਮੰਨੀ ਬੈਠੇ ਅਨੰਦ ਮੈਂ ਕੋਸ਼ ਨੂੰ ਆਤਮਾ ਮੰਨਦਾ ਹੈ। ਇਸ ਪ੍ਰਕਾਰ ਦੇ ਅਨਿਆਇ ਤੇ ਜੁਗਤੀ ਪ੍ਰਧਾਨ ਇਹ ਉਹ ਕਠਿਨ ਵਿਦਿਆ ਦਾ ਵਿਚਾਰ ਕਰਦਾ ਹੋਇਆ ਇਹ ਕਹਿੰਦਾ ਹੈ ਕਿ ਸੁਖੇਵ ਦੇਸ਼ ਕੋਈ ਗਿਆਨ ਨਹੀਂ ਹੁੰਦਾ ਤੇ ਜਿਹੜਾ ਕੋਈ ਗਿਆਨ ਨਹੀਂ ਜਾਣ ਵਾਲਾ ਕੋਈ ਹੈ ਕਿ ਨਹੀਂ ਵਿਦਾਂਤੀ ਦਾ ਖੰਡਨ ਕਰਦੇ ਇਸ ਪ੍ਰਕਾਰ ਕਹਿੰਦੇ ਮੈਂ ਹੈ ਜੋ ਸੁਖਾ ਮੈਨੂੰ ਸੁਪਨਾ ਨਹੀਂ ਆਇਆ ਸੁਪਨਾ ਨਾ ਜਾਣੇ ਵੀ ਜਾਣਦਾ ਹੈ ਕਿ ਨਾ ਕਿ ਮੈਨੂੰ ਅੱਜ ਕੋਈ ਸੁਪਨਾ ਨਹੀਂ ਆਇਆ ਮੈਂ ਸੁਖ ਨਾਲ ਸੁੱਤਾ ਹੋਇਆ ਸੀ ਉਸ ਨੂੰ ਭੋਗ ਕਰਨ ਵਾਲਾ ਕੋਈ ਹੈ ਕਿ ਨਾ ਉਹ ਆਤਮਾ ਹੈ ਕੀ ਜਾਗੋ ਸੁਪਰ ਸੁਖੇਵਤ ਦੇਹਾਂ ਦਾ ਸਾਥੀ ਹੈ। ਇਹ ਕਠਿਨ ਵਿਚਾਰ ਦੇ ਨਿਆਂ ਦੇ ਉਸ ਨੂੰ ਜੁਗਤੀ ਪ੍ਰਧਾਨ ਹੈ ਜਿਹੜਾ ਉਹ ਜਿਸਮ ਵਿਦਿਆ ਦਾ ਵਿਚਾਰ ਕਰਦਾ ਹੋਇਆ ਉਸ ਪਰਮੇਸ਼ਰ ਨੂੰ ਇੱਕ ਦੇਸੀ ਰੂਪ ਕਰਕੇ ਜਿਵੇਂ ਕਾਰਸ਼ਾ ਬਲੈਕ ਚ ਦੇਖਿਆ ਕਹਿੰਦੇ ਹੁਕਮ ਦਾ ਸਾਰਾ ਧਨ ਪੂਰਿਆ ਹੁੰਦਾ ਐਵੇਂ ਵੀ ਵਿਚਾਰ ਕਰਦਾ ਹੋਇਆ ਨਿਆਂ ਮੁਨੀ ਨਿਆਂ ਸ਼ਾਸਤਰ ਦਾ ਕਰਤਾ ਗੌਤਮ ਰਿਸ਼ੀ ਉਹਦੀ ਵਿਦਿਆ ਦਾ ਕਸਮ ਜਿਸਦਾ ਵਿਚਾਰ ਕਹਿੰਦਾ ਹੈ ਗਾਉਂਦਾ ਹੈ ਗਾਵੇ ਕੋ ਸਾਜ ਕਰੇ ਤਨਖੇ ਗਾਵੇ ਕੋ ਸਾਜ ਕਰੇ ਤਨਖੇ ਇਹ ਹੈਗਾ ਪੂਰਨ ਮੀਮਾਸਾ ਇਹ ਕਹਿੰਦੇ ਕਰਮਾਂ ਦੇ ਅਨੁਸਾਰ ਵੇਖੋ ਕਾਲਵਾਦੀ ਹੈ ਇਹ ਕਾਲਵਾਦੀ ਵਿਸ਼ੇਸ਼ਕ ਹੈ ਵਿਸ਼ੇਸ਼ ਕਹਿੰਦਾ ਸਾਰੀ ਕਰੇ ਕਣਕੇ ਸੁਣੀ ਸ਼੍ਰੀ ਸਾਰੀ ਸ੍ਰਿਸ਼ਟੀ ਪੈਦਾ ਹੁੰਦੀ ਹੈ ਸਭੀ ਸ੍ਰੀ ਮੈ ਹੋ ਜਾਂਦੀ ਹੈ ਇਸ ਪ੍ਰਕਾਰ ਜਾਣਦੇ ਜਿਹੜੇ ਦੇਸ਼ ਬੂਟੇ ਆਦਿ ਕੇ ਕੁਦਰਤੀ ਪੈਦਾ ਹੋਏ ਆਪੇ ਬੀਜ ਪਾਕੇ ਥੇ ਜਿਸ ਜੰਗੇ ਧਰਤੀ ਕਹਾ ਕਿ ਹਰੇ ਹੋ ਜਾਂਦੇ ਇੱਕ ਆਈ ਤੋਂ ਇਹਨੂੰ ਕਹਿੰਦੇ ਸਵੇ ਸ੍ਰੀ ਬ੍ਰਹਮਾ ਵਿਸ਼ਨੂੰ ਸ਼ਿਵ ਜੀ ਇਹ ਕਾਲ ਕਰਕੇ ਪਦਾਰਥ ਪੈਦਾ ਹੋ ਜਾਂਦੇ ਹੈ ਕਾਲ ਨਾਲ ਸ੍ਰਿਸ਼ਟੀ ਪੈਦਾ ਹੋ ਜਾਂਦੀ ਹੈ ਇਹ ਕਹਿੰਦੇ ਕਾਲ ਹੀ ਸਭ ਕੋਈ ਹੈ ਇਸ ਪ੍ਰਕਾਰ ਇਹਦਾ ਮਤ ਹੈ ਇਹ ਅਨਿਸ਼ਵਰਵਾਦੀ ਹੈ ਇਹ ਕਾਲ ਨੂੰ ਵਿਸ਼ੇਸ਼ ਜਿਹੜਾ ਹੈ ਕਾਲਵਾਦੀ ਕਾਲ ਰੂਪ ਕਰਕੇ ਹੀ ਉਸਦਾ ਤਾਈ ਕਥਨ ਕਰਦਾ ਹੈ ਇਸ ਪ੍ਰਕਾਰ ਕਿ ਸਾਰ ਕਾਲ ਹੀ ਸਾਜਣਾ ਕਰਦਾ ਕਾਲ ਹੀ ਸਰੀਰ ਨੂੰ ਖੇ ਕਰਦਾ ਲਾਵੇ ਤੇ ਜੀ ਲੈ ਫਿਰ ਦੇ ਮੀਮਾਂਸਾ ਵਾਲਾ ਹੈ ਕਰਮਵਾਦੀ ਇਹ ਕਹਿੰਦੇ ਜੀਵ ਅਵਸ ਨੇ ਭਗਤਜਨ ਕੀਰਤਨ ਕਰਨ ਸੀ ਉਸ ਨੂੰ ਇਸੇ ਪ੍ਰਕਾਰ ਕੀਤੇ ਕਰਮਾਂ ਅਨੁਸਾਰ ਜੀਵ ਜਿਹੜਾ ਹੈ ਲੈ ਲੈਂਦਾ ਦੇ ਤਾਈ ਪਰ ਅਲੱਗ ਦੇ ਮੁਕਣੇ ਕਰਕੇ ਫਿਰ ਉਹ ਦੇਹ ਛੱਡ ਜਾਂਦਾ ਦੇ ਦਿੰਦਾ ਹੈ ਇਹ ਪੂਰੀ ਮੀਮਾਂਸਾ ਕਰਮ ਫਲ ਪ੍ਰਦਾਤਾ ਈਸ਼ਵਰ ਨੂੰ ਜਾਣ ਕੇ ਇਸ ਪਰਮੇਸ਼ਰ ਚਾਹੀਦਾ ਹੈ ਕਰਤਾ ਕੁਨਾਦ ਮੁਨੀ ਹੈ ਅਤੇ ਪਤੰਜਲ ਜਿਹੜਾ ਹੈ ਅੱਗੇ ਇਸੇ ਪ੍ਰਕਾਰ ਨਿਆਂ ਦਾ ਗੋਤਨ ਕਰਦਾ ਹੈ ਤੇ ਸਾਂਸ ਦਾ ਕਦਰ ਕਰਦਾ ਹੈ ਬਾਲਾ ਤੇ ਜਾਤਾ ਦੂਸਰਾ ਦੂਸਰੇ ਪ੍ਰਕਾਰ ਜੋ ਵੀ ਪਤੰਜਲ ਜੋ ਕਰਤਾ ਸ਼੍ਰੇਸ਼ ਨਾਗ ਦਾ ਅਵਤਾਰ ਮੰਨਿਆ ਗਿਆ ਹੈ
पतंजल शास्त्र का करता योग शास्त्र का दादा को जाता दिशा दूर कहते जोर करके कहा जान लेगा है जोर तुम्हारे को बिगाड़ देगा दिखला परमेश्वर का देखना दूर है तो ब्रह्म लोक भी प्राप्ति में मूर्ख मंदा है तो मानवों को सृष्टि की उत्पत्ति मंदा है अतः देव लम्बा को रख लेगा ना ये अपने आदमी को जीवी मंदा है इस प्रकार दसवीं का अभिप्रां होंगे ना ही अपनी मूर्ख मंदा है इस प्रकार जो पतंजलि ऋषि है वो जोर करके कहना ब्रह्म जाता जानेगा है तो जोर कुमारी को दूर है देखना होगा इस प्रकार पतंजलि मुनि योग शास्त्र का करता जाऊंगा है जो व्यास ऋषि है इस दृष्टा दृष्ट दई पदार्थ है जो मनुष्य की देखने वाली चीज है इस देखने वाली चीज है देखने वाली चीज सारी मिथ्या मंदा है देखने वाली दृष्टि भी सत मंदा है तू हाजे अभी मेरे को मेरे आत्म खरीदी दिन में दूजा ताजे इस प्रकार मेरे को मेरे जान करके अपना अपना जान करके व्यास ऋषि जरा अपने जगान शास्त्र का करता इस प्रकार अपना रूप करके बनना है देखना हाजे अभी मेरे को मेरे कथना कथी न आवा तो शास्त्रों वाले भी हे गुरु सिख बनते हैं इस परमेश्वर पर कथना कथी न आया तो उसे कथन करने करके शक्ति वृत्ति करके किसी प्रकार ही कथा का टोटा नहीं आ सकता यंत्र है उसकी कथा काफी प्राणा वाले ने भी कथन की थी शास्त्र ने भी कथन की थी न्याय ने भी कथन की थी इसे प्रकार ज्ञान मुनि ने भी लेखकों ने भी पूर्व मीमांसा वाले ने भी योग वाले ने भी वेदांति ने भी करके कथन की है मैं कथन तेरी अभी कथा कवत नहीं होगी पता नहीं होगा ग्रंथ है उसका कथन जोड़ा है फिर करो दारा के तारो मेरा कथा तारो सिखे गुरु साहब अगर बेनती है अनुमार दारा के हम दारा के पान ये मारा सिख दे पाई उस ब्रह्म के पाँव बंदे पाई कौन गा सके आपके बिना किसा पाए गुरु आप जैसा बल हो गए कौन गा सके दाया के दाते जाने लीसा दाते ब्रह्म विद्या के पाई कौन मारा गा सके जरा सदे आप जैसा निशान प्रगट करके गाए ही जान गा सकता है ना दादा तो गुण बड़े अन्य परमेश्वर के सत्य गुण कौन गा सके आपके बिना आप जी ब्रह्म ज्ञानी आप परमेश्वर की बड़ियाँ श्रेष्ठ हैं दादा तो विद्या विष्णु जी आप जी जी ब्रह्म विद्या है कहीं बड़ा विचार अधिकारी कहीं आप बिना कौन गा सके साज करे पान से ज्ञानी कौन गा सकता है जरा साजे शरीर दे मन खे कर सके वही गाए ना अधिकारी ने गाए दाया तो जी लै फिर दे आज ने कौन गा सकता है जो जी भाव ने लै के फिर दे चित होकर बैठे वही ब्रह्म ज्ञान गा सकता दूसरा कौन गावे दाया तो जाता दिशा दू जन्म तो दुखन तो जो दूर परमेश्वर है उसमें हो सकते आज में कौन गा सके दावा तो देखा हावरा हरूर मेरे तो मेरे वेखे मारा कौन गा सकता है आपके बिना दावा तो तार मेरा किसा तार जी चंगे हुए अधिकारी जो ब्रह्म ज्ञानी हैं लखनऊ बल करके गाते हैं जाने निशान उस अधिकारी कौन गावे जी जरा पूछें जो दात ब्रह्म विद्या जी ने निशान करी करके ब्रह्म ज्ञानी जान गए ही गा सकते हो किसी ने की गाना है ब्रह्म विद्या है विचार बहुत कठिन से कठिन है
शरीर करके निश्चय कर ले संकल्प करके करके मर जाते समाप्त हो जाते परमेश्वर है हंकार करके हालत प्रसन्न होंगे दुनिया की खाश है एकता पा के
ਇਸ ਪ੍ਰਕਾਰ ਦੇ ਜਿਦਾਂ ਜਿਦਾਂ ਦੇ ਅੰਦਰ ਗਿਆਨ ਦੇ ਕਹਿਣਾ ਪਰਮੇਸ਼ਰ ਜੁੜਿਆ ਹੋਇਆ ਇਹਦੇ ਖਾਣੇ ਯੋਗ ਬ੍ਰਹਮਾਨੰਦ ਦੇ ਪਦਾਰਥ ਨੂੰ ਖਾਣ ਵਾਲੇ ਹੋ ਕੇ ਤੱਪ ਜਿਹੜੇ ਉਸ ਆਨੰਦ ਨੂੰ ਖਾ ਕੇ ਹੋਵੇ ਆਨੰਦ ਮਾਣਦੇ ਆ ਕਦੇ ਨਿਖੜਦਾ ਨਹੀਂ ਆਨੰਦ ਹਰ ਵਕਤ ਉਸ ਆਨੰਦ ਚ ਲੀਨ ਰਹਿੰਦੇ ਹਨ ਹੁਕਮੀ ਹੁਕਮ ਚਲਾਏਗਾ ਜਿਹੜੇ ਬ੍ਰਹਮ ਗਿਆਨੀ ਆ ਉਹ ਕੁਝ ਕਰਦੇ ਆ ਕਿ ਕਹਿੰਦੇ ਹਾਂ ਤਾਂ ਇਹ ਕੰਮ ਕਰਦੇ ਆ ਉਹ ਵਾਹਿਗੁਰੂ ਦੇ ਹੁਕਮੀ ਦੇ ਹੁਕਮ ਵਿੱਚ ਚੱਲ ਕੇ ਆਪ ਭਾਣਾ ਮੰਨਦੇ ਆ ਤੇ ਹੁਕਮੀ ਬਣ ਕੇ ਸੰਸਾਰ ਦੇ ਅੰਦਰ ਵਾਹਿਗੁਰੂ ਦੇ ਹੁਕਮ ਵਿੱਚ ਰਹਿਣ ਦਾ ਰਾਹ ਤੋੜਦੇ ਆ ਆਪ ਆਗਿਆ ਚੱਲਦੇ ਪਰਮੇਸ਼ਰ ਦੀ ਹੋਰ ਉਹਨਾਂ ਨੂੰ ਹੁਕਮ ਦੇ ਰਾਹ ਚਲਾਉਂਦੇ ਆ ਜਿਹੜੇ ਹੁਕਮੀ ਸਤਿਗੁਰਾਂ ਦੇ ਹੁਕਮ ਦੁਆਰਾ ਰਾਹ ਚਲਾਏ ਭਗਤੀ ਗਿਆਨ ਪ੍ਰਕਾਸ਼ਨ ਇਸ ਪ੍ਰਕਾਰ ਸਰਵਣ ਮੰਨਣ ਵਿਆਸਨ ਆਦਿਕ ਇਸ ਰਾਹ ਵਿੱਚ ਕਾਪਿੰਗ ਦੇ ਸੋਝਣ ਦੇ ਵਿੱਚ ਇਹ ਬ੍ਰਹਮ ਵਿਦਿਆ ਦੇ ਰਾਹ ਵਿੱਚ ਲਾਇਆ ਕਰਦੇ ਹਨ ਅਧਿਕਾਰੀਆਂ ਨੂੰ ਜਿਹੜੇ ਚੱਲਦੇ ਹਨ ਅੱਗੇ ਇਹ ਸੰਪਰਦਾਇ ਉਹਨਾਂ ਤੇ ਚੱਲਦੀਆਂ ਹਨ ਨਾਨਕ ਵਿਗਸਾ ਵੇ ਕਰਵਾ ਇਹ ਸਭੇ ਪ੍ਰਕਾਰ ਦੇ ਕੋਲ ਹੀ ਹੁੰਦੇ ਉਹਨਾਂ ਚੀਜ਼ਾਂ ਦੇ ਇਹ ਦੇ ਪ੍ਰਵਾਹ ਹੁੰਦੇ ਹੋਣਗੇ ਕਿਸੇ ਪ੍ਰਕਾਰ ਅਧੀਨ ਨਹੀਂ ਹੁੰਦੇ ਤੱਤ ਦੇ ਕੋਲੇ ਇਹ ਕਿਸੇ ਸਾਧਨ ਦੇ ਕਿਸੇ ਚੀਜ਼ ਦੇ ਆਕਾਸ਼ ਦੇ ਮਿਠਾਜ ਨਹੀਂ ਹੁੰਦੇ ਸਦਾ ਸੁਤੰਤਰ ਹੁੰਦੇ ਆ ਦੇ ਪ੍ਰਵਾਹ ਹੁੰਦੇ ਆ ਤੇ ਆਪਣਾ ਸਰੀਰ ਦੇ ਕੇ ਦਿੱਕਤ ਖੜੇ ਰਹਿੰਦੇ ਹਰ ਵਕਤ ਆਨੰਦ ਸਹਿਤ ਹੁੰਦੇ ਆ ਜਿਹੜੇ ਅਧਿਕਾਰੀ ਉਹਨਾਂ ਦੇ ਹੁਕਮੀਆਂ ਦੇ ਹੁਕਮ ਵਿੱਚ ਰਾਤ ਆਪਣੇ ਆਪ ਨੂੰ ਚਲਾਉਂਦੇ ਆ ਉਹਨਾਂ ਦੇ ਇੰਦਰੇ ਵੀ ਹੁਕਮ ਚੱਲਦੇ ਆ ਮਨ ਆਦਿਕ ਵੀ ਸਾਰੇ ਰਾਤ ਉਸ ਚੱਲਦੇ ਪਰਮਾਰਥ ਦੇ ਵਿੱਚ ਇਹ ਵੀ ਅਮੋੜ ਹਰਿਆ ਪਸ਼ੂ ਦੀ ਨਿਲਾਈ ਜਿਸ ਪ੍ਰਕਾਰ ਹਰਿਆ ਜੀ ਹੈ ਸਿੱਖ ਹਰਿਆਏ ਪਸ਼ੂ ਨਹੀਂ ਉਹਨਾਂ ਦੇ ਅਮੋੜ ਹੋ ਕੇ ਲੜ ਗਏ ਇਹ ਜਿਹੜੇ ਹੁਕਮੀ ਬਣ ਕੇ ਬ੍ਰਹਮ ਗਿਆਨੀ ਜਗਰਾਤ ਚਲਾਉਂਦੇ ਆ ਇੰਦਰੇ ਵੀ ਮਨ ਵੀ ਜਗਾਸੂ ਵੀ ਸਾਰੇ ਰਾਤ ਚੱਲਦੇ ਆ ਇਹ ਦੇਵ ਪ੍ਰਵਾਹ ਸਰੂਪ ਨੂੰ ਪਾ ਕੇ ਇਹਦੇ ਦਿੱਕਤ ਹੱਲ ਹੁੰਦੇ ਆ ਇਹ ਸਰਵੇ ਨਾਨਕ ਦੇਵ ਜੀ ਨੇ ਦੂਜੀ ਪੌੜੀ ਦੇ ਬ੍ਰਹਮ ਵਿਦਿਆ ਜੀ ਅੰਮ੍ਰਿਤ ਸਾਹਿਬ ਦੇ ਪੱਖੋਂ ਵਿਚਾਰਨ ਕੀਤੀ ਹੈ ਪਰ ਸੰਤ ਜੀ ਮਾਤਾ ਸਾਹਿਬ ਸਾਧ ਨਾਇ ਪਾਥਿਆ ਪਾਉ ਅਪਾਰ ਆਖਾ ਮੰਗਹ ਦੇਹ ਦੇਹ ਬਾਤ ਕਰੇ ਦਾਤਾਰ ਫੇਰ ਕੇ ਅੱਗਾ ਰੱਖੀਆ ਜਿਸ ਦਿਸ਼ਾ ਦਰਬਾਰ ਲੋਹਾ ਕੇ ਬੋਲਣ ਬੋਲੀਆ ਜਿਸ ਸੁਣ ਕਰੇ ਪਿਆਰ ਅੰਮ੍ਰਿਤ ਵੇਲਾ ਸੱਚ ਨਾਏ ਵਡਿਆਈ ਵਿਚਾਰ ਕਰਮੀ ਆਇਆ ਕੱਪੜਾ ਨਗਰੀ ਮੋਖ ਦੁਆਰ ਨਾਨਕ ਏਵਾ ਜਾਣੀਏ ਸਭ ਆਪੇ ਸਚਿਆਰ ਕਰਮੀ ਆਇਆ ਕੱਪੜਾ ਨਗਰੀ ਮੋਖ ਦੁਆਰ ਨਾਨਕ ਏਵਾ ਜਾਣੀਏ ਸਭ ਆਪੇ ਸਜਿਆਰ ਵਾਹਿਗੁਰੂ ਕਾ ਖਾਲਸਾ ਸਤਿਗੁਰੂ ਜੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਹਿਬ ਸੰਗਤ ਜੀ ਆਪ ਅੰਮ੍ਰਿਤ ਰੂਪ ਬਾਣੀ ਸ੍ਰੀ ਜਪਜੀ ਸਾਹਿਬ ਦੀ ਕਥਾ ਸਰਵਣ ਕਰ ਰਹੇ ਹੋ ਪਹਿਲੇ ਮੂਲ ਮੰਤਰ ਦੇ ਅੰਦਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਅਕਾਲ ਪੁਰਖ ਦੇ ਸਰੂਪ ਦਾ ਲੱਖਣ ਚਪਾਸੀ ਲੱਖਣਾਂ ਦੁਆਰਾ ਸਰੂਪ ਲੱਖਣਾਂ ਦੁਆਰਾ ਉਸ ਅਕਾਲ ਪੁਰਖ ਅਦਾਰ ਸਰੂਪ ਦਾ ਕਥਨ ਕੀਤਾ ਹੈ ਅਤੇ ਤਿੰਨਾਂ ਕਾਲਾਂ 'ਚ ਉਹਨਾਂ ਨੂੰ ਸਤੋਸ ਨੂੰ ਸਤ ਸਰੂਪ ਕਰਕੇ ਕਥਨ ਕੀਤਾ ਹੈ ਅੱਗੇ ਪਹਿਲੀ ਪੌੜੀ ਦੇ ਅੰਦਰ ਜਿਹੜੇ ਸਰੀਰ ਦੀ ਪਵਿੱਤਰਤਾ ਕਰਦੇ ਹਨ ਅਤੇ ਚਿਤਵਨ ਕਰਦੇ ਰਹਿੰਦੇ ਹਨ ਜਾਂ ਵਿਚਾਰਾਂ ਪੁਸ਼ਤਾਨੀਆਂ ਕਰਦੇ ਰਹਿੰਦੇ ਹਨ ਜਾਂ ਰਾਜ ਤੋਂ ਭਾਰ ਕੇ ਰੋਂਦੇ ਰਹਿੰਦੇ ਹਨ ਇਸ ਪ੍ਰਕਾਰ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੁੰਦੀ ਬਾਣੀ ਦੇ ਚਿੱਤ ਕਰਨੇ ਕਰਕੇ ਵੀ ਮਨ ਦੀ ਚਿੱਤ ਨਹੀਂ ਹੁੰਦੀ ਭੁੱਖੇ ਵਰਤ ਆਦਿਕਾਂ ਦੇ ਰੱਖਣੇ ਕਰਕੇ ਵੀ ਮਨ ਦੀਆਂ ਭੁੱਖਾਂ ਨਹੀਂ ਉਤਰਦੀਆਂ ਹਜ਼ਾਰਾਂ ਪੁਸ਼ਤਾਨੀਆਂ ਲੱਖਾਂ ਸਿਆਣਤਾਂ ਕਰਕੇ ਵੀ ਮਨ ਦੇ ਅੰਦਰ ਕੋਈ ਪਰਮਾਰਥ ਦੀ ਸਿਆਣਤ ਨਹੀਂ ਪ੍ਰਾਪਤ ਹੁੰਦੀ ਇਸ ਕਰਕੇ ਗੁਰੂ ਮਹਾਰਾਜ ਅਗੇ ਚਰਨਾਂ ਦੀ ਸ਼ਰਨ ਲੈ ਕੇ ਜਿਵੇਂ ਸੱਚ ਦੀ ਪ੍ਰਾਪਤੀ ਹੋਵੇ ਕੂੜ ਦੀ ਪਾਰ ਕਰੋ ਉਸ ਉੱਤੇ ਇਹ ਉਪਾਅ ਸਾਨੂੰ ਕਰਨਾ ਚਾਹੀਦਾ ਹੈ ਇਹ ਵਾਹਿਗੁਰੂ ਦਾ ਹੁਕਮ ਹੈ ਹੁਕਮ ਦੇ ਵਿੱਚ ਪਰਮੇਸ਼ੁਰ ਦੇ ਚੱਲਣਾ ਚਾਹੀਦਾ ਹੈ ਜਿਹੜਾ ਹੁਕਮ ਸੱਚੇ ਪਾਤਸ਼ਾਹ ਜੀ ਨੇ ਸਾਰਿਆਂ ਦੇ ਜੀਆਂ ਦੇ ਭੇਜਣ ਵਾਲੇ ਮੱਥੇ ਦੇ ਉੱਤੇ ਨਾਲ ਲਿਖ ਦਿੱਤਾ ਹੈ ਉਸ ਤਰ੍ਹਾਂ ਰੰਗ ਦੇ ਕੋਈ ਸੰਕਾ ਰਹਿਣਾ ਚਾਹੀਦਾ ਲਾਲਚ ਛੱਡ ਕੇ ਉੱਦਮ ਕਰਨਾ ਚਾਹੀਦਾ ਹੈ
पर वो सिद्ध नहीं करना जिस कृष्ण किरड़े रही है परमात्मी प्राप्ति आप निशाने करना योग है। इस प्रकार पहली पौड़ी गुरु महाराज साहब जी ने उच्चारण किया है। दूसरी पौड़ी के परमेश्वर का हुक्म का कथन किया है। वो हुक्म पहले कथन नहीं किया जा सकता पर सारे जिन्हें आकार आदि का सब उसके हुक्म के हुक्म हुए है। जो जो दुनिया नहीं करनी है अनुसार सारे देखते वचन किए महाराज साहब जी हुक्म चलाए अपने कर्मी बह कलाव ये कर्म है उन्होंने अनुसार कर्म लगी है उन्होंने हुक्म के अनुसार सारी दुनिया ने तोड़िया है असंत जानी ने। इस प्रकार उत्तम कर्म करने वाले उत्तम नीव करने वाले नीच सब हुक्म के अंदर हुए रखे हुए हैं। दुनिया बधाइया प्राप्त करनी है हुक्म बनने करके प्राप्त करनी है जेडे हुक्म के हुक्म जेडे छुपाइया वाले ने हुक्म मन करके नहीं मानते इस करके उन्होंने नीच कहा जा सकता है। जेडे नीच पुरख है जो हुक्म मानते उसमें बन जाते हैं। इस प्रकार हुक्म का कथन कर दिया है तो जो हुक्म बुझ लगे हिरदे की ग्रह के उपदेश द्वारा परमेश्वर गाँव सारे है कोई दाता वास्ते गाँव है कोई वडियाईया वास्ते गाँव है जेडे निष्कामी पुरुष गाँवे हैं वह परमेश्वर दाता के गुणों उन्होंने तो परमार की प्राप्ति हो जाती है पर अंत नहीं पा सकते जेडे शैतानी पुरुष ਵਿਗਿਆਨੀਆਂ ਵਾਸਤੇ ਗਾਣੇ ਨੂੰ ਵਿਗਿਆਨੀਆਂ ਮਿਲ ਜਾਂਦੀਆਂ ਕੋਈ ਦਾਤਾਂ ਵਾਸਤੇ ਗਾਣੇ ਦਾਤਾਂ ਪ੍ਰਾਪਤ ਹੋ ਜਾਂਦੀਆਂ ਪਰ ਪਰਮੇਸ਼ਰ ਇਕੱਠ ਹੈ ਉਹਦਾ ਕਸਮ ਕਿਸੇ ਪ੍ਰਕਾਰ ਕੋਟੀਆਂ ਜੁਗਤੀਆਂ ਦੇ ਕਰਕੇ ਤੋਤਾ ਨਹੀਂ ਆਉਂਦਾ ਉਹ ਦਾਤਾਂ ਦੇ ਪਰਮੇਸ਼ਰ ਦੇਣ ਵਾਲਾ ਹੈ ਜਿੱਦਾਂ ਜਿੱਦਾਂ ਜੀਵ ਉਹਦੀਆਂ ਦਾਤਾਂ ਲਈਆਂ ਹੋਈਆਂ ਖਾਂਦੇ ਹਨ ਵਾਹਿਗੁਰੂ ਹੁਕਮ ਦੇ ਹੁਕਮ ਦੁਆਰਾ ਸਾਰੀ ਸ੍ਰਿਸ਼ਟੀ ਰਸਤੇ ਵਿੱਚ ਹੁਕਮ ਦੇ ਚਲਾਉਂਦਾ ਫਿਰ ਮਹਾਰਾਜ ਸਾਹਿਬ ਬੇਪਰਵਾਹ ਹੈ ਅਤੇ ਸਾਨੂੰ ਰਹਿੰਦਾ ਹੈ ਇਸ ਕਰਕੇ ਜੀਆਂ ਹਲਕਾ ਮਹਿਲਕਾ ਕਰ ਲੈ ਕੇ ਐਵੇਂ ਹੋਈ ਹਲਕਾ ਕਰਦੇ ਹਨ। ਇਸ ਪ੍ਰਕਾਰ ਤਿੰਨਾਂ ਪੌੜੀਆਂ ਵਿੱਚ ਗੁਰੂ ਸਾਹਿਬ ਜੀ ਨੇ ਇਹ ਸਿਧਾਂਤ ਕਥਨ ਕੀਤਾ ਹੈ। ਹੁਣ ਚੌਥੀ ਪੌੜੀ ਗੁਰੂ ਸਾਹਿਬ ਜੀ ਆਰੰਭ ਕਰਦੇ ਹਨ। ਸਾਚਾ ਸਾਹਿਬ ਸਾਤ ਨਾਮ ਗੁਰੂ ਸਾਹਿਬ ਜੀ ਦੇ ਪਾਸ ਦਰਸ਼ਨ ਕੀਤਾ ਹੈ ਸਤਿਗੁਰੂ ਜੀ ਜਿਵੇਂ ਦੁਨੀਆਂ ਦੇ ਬਾਦਸ਼ਾਹ ਹੋ ਕੇ ਗੁਜ਼ਰ ਜਾਂਦੇ ਹਨ ਕਈ ਦੁਨੀਆਂ ਦੇ ਉੱਤੇ ਬਾਦਸ਼ਾਹ ਹੋ ਚੁੱਕੇ ਹੈ ਕਈ ਹੋਣਗੇ ਕਈ ਹੈ ਇਸ ਪ੍ਰਕਾਰ ਪਰਮੇਸ਼ੁਰ ਵੀ ਬਾਦਸ਼ਾਹ ਕਿਸੇ ਸਮੇਂ ਵਿੱਚ ਹੋਣਾ ਹੈ ਜਿਵੇਂ ਦੁਨੀਆਂ ਦੇ ਜਿਹੜੇ ਬਾਦਸ਼ਾਹ ਮਰ ਜਾਂਦੇ ਨਾਮ ਵੀ ਨਾਲ ਹੀ ਖਤਮ ਹੋ ਜਾਂਦਾ ਹੈ ਇਸ ਪ੍ਰਕਾਰ ਉਸ ਪਰਮੇਸ਼ੁਰ ਦਾ ਨਾਮ ਵੀ ਹੋਣਾ ਹੈ ਤਾਂ ਸੁਣ ਕੇ ਗੁਰੂ ਸਾਹਿਬ ਜੀ ਸਿੱਧਾ ਦੇ ਪਰਛਾਇਆ ਕਹਿੰਦੇ ਹਨ ਸਾਚਾ ਸਾਹਿਬ ਸਾਚ ਨਾਮ ਦੁਨੀਆਂ ਦੇ ਬਾਦਸ਼ਾਹ ਜੈਸਾ ਬਾਦਸ਼ਾਹ ਨਹੀਂ ਹੈ ਪਰਮੇਸ਼ੁਰ ਉਹ ਸੱਚਾ ਹੈ ਕਈ ਕਾਲ ਬਾਅਦ ਹੈ ਤਿੰਨਾਂ ਕਾਲਾਂ 'ਚ ਨਾਸ਼ ਵੀ ਹੁੰਦਾ ਸਦਾ ਰਹਿਣ ਵਾਲਾ ਹੈ ਅਤੇ ਸਾਰਿਆਂ ਦਾ ਮਾਇਆ ਬੁੱਤੀ ਦੁਆਰਾ ਸਹਿ ਮਾਲਕ ਹੈ ਪਰਮੇਸ਼ਰ ਉਹ ਸੱਚਾ ਸਹਿਬ ਹੈ ਦੁਨੀਆਂ ਦੇ ਬਾਦਸ਼ਾਹ ਵਾਂਗੂ ਨਾਨਕ ਹੋਰ ਪਾਤਸ਼ਾਹੀਆਂ ਕੂੜੀਆਂ ਇਸ ਪ੍ਰਕਾਰ ਦਾ ਝੂਠਾ ਨਾਮ ਨਹੀਂ ਉਸਦਾ ਨਾਮ ਵੀ ਉਸਦਾ ਸੱਚਾ ਹੈ ਸਦਾ ਕਾਇਮ ਰਹਿਣ ਵਾਲਾ ਹੈ ਪਾਤਸ਼ਾਹ ਭਾਉ ਅਪਾਰ ਮਹਾਰਾਜ ਪਾਤਸ਼ਾਹੀਆਂ ਜਿਵੇਂ ਅਰਬ ਦੇ ਬਾਦਸ਼ਾਹ ਦੀ ਅਰਬੀ ਭਾਸ਼ਾ ਹੁੰਦੀ ਸੀ ਫਾਰਸੀਆਂ ਦੀ ਫਾਰਸੀ ਹੁੰਦੀ ਸੀ ਇਸੇ ਪ੍ਰਕਾਰ ਹਿੰਦੀਆਂ ਦੀ ਹਿੰਦੀ ਹੈ ਅੰਗਰੇਜ਼ਾਂ ਦੀ ਅੰਗਰੇਜ਼ੀ ਸੀ ਪਰਮੇਸ਼ੁਰ ਦੀ ਵੀ ਭਾਸ਼ਾ ਕੋਈ ਹੋਣੀ ਹੈ ਤਾਂ ਮਹਾਰਾਜ ਸਾਹਿਬ ਫਰਮਾਉਂਦੇ ਹਨ ਭਾਸ਼ਾ ਭਾਉ ਅਪਾਰ ਪਰਮੇਸ਼ੁਰ ਦੀਆਂ ਆਕਾਰ ਭਾਸ਼ਾ ਹੈ ਜਿੰਨੀਆਂ ਕੋਲ ਦੀਆਂ ਜ਼ਬਾਨਾਂ ਹੈ ਤੇ ਸਮਸਤ ਕਲਾਮ ਹੈ ਸਾਰੀਆਂ ਕਲਾਮਾਂ ਬਾਣੀਆਂ ਦੇ ਅੰਦਰੋਂ ਪਰਮੇਸ਼ੁਰ ਹੈ ਆਧਿਆਤਕ ਅਤੇ ਭਾਸ਼ਾ ਭਾਉ ਅਪਾਰ ਉਸਦਾ ਸੱਚੇ ਪਾਤਸ਼ਾਹ ਵੀ ਫਿਰ ਕਿਸੇ ਭਾਸ਼ਾ ਦੇ ਨਾਲ ਤੋਂ ਪਿਆਰ ਹੋਵੇਗਾ ਆਦਿ ਵੀ ਕਹਿੰਦੇ ਜੋ ਭਾਸ਼ਰੇ ਉਤਾਰਦੇ ਹਨ ਪ੍ਰੇਮ ਦੇ ਨਾਲ ਉਹਨਾਂ ਜੋ ਕਹੀ ਆਕਾਰ ਪਰਮੇਸ਼ੁਰ ਦੀ ਪ੍ਰਾਪਤੀ ਦਾ ਭਾਵ ਪ੍ਰੇਮ ਪ੍ਰਾਪਤ ਹੁੰਦਾ ਹੈ ਇਸ ਕਰਕੇ ਪਰਮੇਸ਼ੁਰ ਦੀਆਂ ਮੁਖਤੇ ਵਿੱਚ ਵਿਸ਼ਾਲਾ ਜਿੰਨੀਆਂ ਦੀਆਂ ਦੀਆਂ ਜ਼ਬਾਨਾਂ ਉਹ ਸਾਰੀਆਂ ਉਸੇ ਦੀਆਂ ਵਿਸ਼ਾਲਾ ਹੋਣਗੀਆਂ ਉਹਦੀਆਂ ਪਾਰਾ ਵਾਰ ਤੇ ਰਹੇ ਇਸ ਪ੍ਰਕਾਰ ਦੇ ਜਿਹੜੀਆਂ ਭਾਸ਼ਾ ਹੋਣਗੀਆਂ ਉਤਾਰਨਾ ਹਨ ਉਹ ਬੋਲੀਆਂ ਹਨ ਉਸਦੀਆਂ ਜੋ ਜੋ ਸ੍ਰਿਸ਼ਟੀ ਬੋਲ ਰਹੀ ਹੈ ਆਪਣੀ ਜ਼ਬਾਨ ਦੇ ਨਾਲ ਇਹ ਉਸੇ ਦੀਆਂ ਭਾਸ਼ਾ ਹੋਣਗੀਆਂ ਪਰ ਉਹ ਜਿਹੜੇ ਦੁਨੀਆਂ ਦੇ ਲੋਕ ਆਉਣਗੇ ਉਸ ਪਰਮੇਸ਼ੁਰ ਨੂੰ ਮਹਾਰਾਜ ਕੋਈ ਉਚਾਰਨ ਕਰੇ ਤਾਂ ਉਹਨੂੰ ਕੀ ਫਲ ਹੁੰਦਾ ਹੈ ਮਹਾਰਾਜ ਕਹਿੰਦੇ ਭਾਖਿਆ ਭਾਵ ਆਕਾਰ ਜਿਨ੍ਹਾਂ ਨੇ ਉਸ ਪਰਮੇਸ਼ੁਰ ਦੇ ਕਾਰਨ ਭਾਵ ਪ੍ਰੇਮ ਦੇ ਨਾਲ ਭਾਖਿਆ ਹੈ ਉਹਨਾਂ ਨੂੰ ਆਕਾਰ ਪਰਮੇਸ਼ੁਰ ਦੀ ਪ੍ਰਾਪਤੀ ਹੁੰਦੀ ਹੈ ਉਹਨਾਂ ਨੂੰ ਆਕਾਰ ਭਾਵ ਪ੍ਰਾਪਤ ਹੁੰਦਾ ਹੈ ਜਨ ਕੀ ਪਾਰਾ ਵਾਰ ਤੇ ਰਹਿ ਕੇ ਉਹਨਾਂ ਨੂੰ ਪ੍ਰੇਮ ਪ੍ਰਾਪਤ ਹੁੰਦਾ ਜੋ ਪਰਮੇਸ਼ੁਰ ਦੇ ਨਾਮ ਨੂੰ ਉਚਾਰਦੇ ਹਨ ਅਨੇਕਾਂ ਭਾਸ਼ਾ ਨਾਲ ਕਿਸੇ ਭਾਸ਼ਾ ਨਾਲ ਉਸ ਨੂੰ ਕੋਈ ਚੇਤੇ ਕਰਦਾ ਹੈ
जो प्रेम के नाल कैसे कर जाए आकार की प्राप्ति होती है। मंग है देह देह गुरु महाराज जी उसके पास मंगते होंगे जो बादशाह के पास कि वो तो जागती होने बनारे कहने उस परमेश्वर के पास आंखों वाले भी कितने ही देवते हैं कितने ही दानव हैं कितने ही मनुख हैं इस प्रकार आखते मुख द्वारा मंगते आपो अपनी वासना अनुसार कि सानू आ पदार्थ दो सानू ये पदार्थ दो इस प्रकार कोई देह भी मंग कर दे कि सानू मारा मनुखा दे शेर दे अभी पुन दान करिए चंगे जीवन वाले बनिए क्यों कई देहां नु मंगदे हन दात करे दाता परमेश्वर सके परशाह महाराज दाते मंगदे तो ओदे पास बहुत है दात भी किसे मिलने है कहंदे है जी दातार दाते दे देने वाला परमेश्वर जो जो कहे दी दृढ़ वासना हुंदी है दृढ़ मंग हुंदी है ओदे अनुसार परमेश्वर दात कर दिंदा है ओ पुरखां नु इक चित हो के जेड़े जिस वासना च लगदे है उन विकार परमेश्वर दात देना कर गया है। देर के अगर रखी है महाराज पादशाह ने जब जाके मिली जाए तो अगर जाके टिका रखी हुई है उस परमेश्वर के पास जे पहुंच हो जावे शादी ये तो जिस है दरबार उस परमेश्वर का महाराज दरबार जिस पवे सच खा अभी जा रही है कड़ी रखना चाहिए फिर फिर के अगर रखी है फिर महाराज मुड़ करके अगे कड़ी भेटा रखना चाहिए आप कृपा करके दसो जिस दिशा दरबार जिस करके उस परमेश्वर के दरबार का सामने दिखना हो दर्शन हो जाए मोह के बोलन बोली है साधा ये है के मुंह केड़े बोल बोलने चाहिए है सानू जे तो सुन करे प्यार सुन करके परमेश्वर साडे नाल प्यार करे ओ भी बोल सानू दसो महाराज केड़े बोलने चाहिए है इक तां भेटा केड़ी रखिए ते दूजे बचन केड़े बोलिए ये दो सवाल हन अमृत वेला थकना परसों गुरु महाराज साहिब ते कुछ दसिए हन ते भाई भेटा उसके वास्ते अमृत वेला थकना ਸਵਾ ਪੈਰ ਦਾ ਜਿਹੜਾ ਤੜਕਾ ਅੰਮ੍ਰਿਤ ਵੇਲਾ ਹੈ ਇਸ ਦੇ ਵਿੱਚ ਉੱਠ ਕਰਕੇ ਨੀਂਦ ਆਪਦਾ ਆਸਣ ਨੂੰ ਛੱਡ ਕਰਕੇ ਇਸ਼ਨਾਨ ਕਰਕੇ ਅੰਮ੍ਰਿਤ ਵੇਲੇ ਸੱਚੇ ਨਾਮ ਦਾ ਜਪ ਜਾਪ ਕਰਨਾ ਚਾਹੀਦਾ ਹੈ ਇਹ ਭੇਟਾ ਹੈ ਦਰਗਾਹ ਵਾਸਤੇ ਲਿਜਾਉਣ ਵਾਸਤੇ ਇਸ ਭੇਟਾ ਕਰਕੇ ਅਸੀਂ ਪ੍ਰਸੰਨਤਾ ਹੋਵੇਗੀ ਅਤੇ ਇਸ ਭੇਟਾ ਦੇ ਲਿਜਾਣੇ ਕਰਕੇ ਅਸੀਂ ਲੋਕ ਸੁਖੀ ਪ੍ਰਲੋਕ ਝੇਲੇ ਹੋਵਾਂਗੇ ਤੇ ਅੰਮ੍ਰਿਤ ਵੇਲਾ ਇੱਕ ਮਨੁੱਖਾ ਜਨਮ ਦੀ ਅੰਮ੍ਰਿਤ ਵੇਲਾ ਹੈ ਅੰਮ੍ਰਿਤ ਵੇਲਾ ਸਤਿਗੁਰਾਂ ਦੀ ਪ੍ਰਾਪਤੀ ਦਾ ਵੇਲਾ ਜਿਹੜਾ ਇਹ ਅੰਮ੍ਰਿਤ ਵੇਲਾ ਹੈ 84 ਲੱਖ ਜੀਵਨ ਵਿੱਚੋਂ ਜਿਹੜਾ ਮਨੁੱਖਾ ਜਨਮ ਸਾਨੂੰ ਮਿਲਿਆ ਇਹ ਵੀ ਅੰਮ੍ਰਿਤ ਵੇਲਾ ਹੈ ਇਸੇ ਪ੍ਰਕਾਰ ਕਲਯੁਗ ਦਾ ਕਲਯੁਗ ਦਾ ਸਮਾਂ ਇਹ ਵੀ ਇੱਕ ਅੰਮ੍ਰਿਤ ਵੇਲਾ ਹੈ ਗਿਰਧ ਅਵਸਥਾ ਵੀ ਇੱਕ ਅੰਮ੍ਰਿਤ ਵੇਲਾ ਹੈ ਜਨ ਚੜ੍ਹਨ ਦਾ ਕਾਲ ਜਨ ਚੜ੍ਹਨ ਦਾ ਸਮਾਂ ਹੈ ਇਸ ਪ੍ਰਕਾਰ ਸਾਹਿਬ ਸਿੰਘ ਜੀ ਅੰਮ੍ਰਿਤ ਵੇਲੇ ਹੈ ਤੇ ਅੰਮ੍ਰਿਤ ਵੇਲੇ ਉੱਠ ਕਰਕੇ ਪਿਛਲੀ ਪਹਿਲ ਪਿਛਲੇ ਰਾਤ ਨੂੰ ਜਾਗੋ ਜੀਵਨ ਜਦੋਂ ਮੋਇਓ ਹੋ ਜੇ ਤਾਂ ਰੱਬ ਵਿਸਾ ਰਿਹਾ ਤਾਂ ਰੱਬ ਨੇ ਵਿਸਰੇ ਹੋਏ ਤੇ ਅੰਮ੍ਰਿਤ ਵੇਲੇ ਸੱਚੇ ਨਾਮ ਦਾ ਜਾਪ ਜਿਹੜਾ ਕਰਨਾ ਹੈ ਇਹ ਭੇਟਾ ਮਹਾਰਾਜ ਅੱਗੇ ਲਿਜਾ ਕੇ ਰੱਖੀਏ ਵਡਿਆਈ ਵਿਚਾਰ ਮੂੰਹ ਬੋਲਣ ਬੋਲੀਏ ਕਿਹੜਾ ਬਚਨ ਮੂੰਹੋਂ ਬੋਲਣਾ ਕਰੀਏ ਜਿਸਨ ਕਰੇ ਪਿਆਰ ਤਾਂ ਹਜ਼ੂਰ ਫਰਮਾਉਂਦੇ ਹਨ ਵਡਿਆਈ ਵਿਚਾਰ ਪਰਮੇਸ਼ੁਰ ਦੀਆਂ ਵਡਿਆਈਆਂ ਵੀ ਵਿਚਾਰ ਕਰਨੀ ਚਾਹੀਦੀ ਹੈ ਅੰਤਰਜਾਮੀ ਦੀਆਂ ਜਿਹੜੀਆਂ ਵਡਿਆਈਆਂ ਦੇਖੋ ਫਿਲਮਾਂ ਰਾਏ ਰੰਗ ਕੋ ਕਰੀ ਰਾਏ ਰੰਗ ਕਰ ਡਾਰੇ ਰੀਤੇ ਘਰੇ ਘਰੇ ਸੁਖਨਾਇਆ ਜੇ ਤਾਂ ਕੇ ਬਿਹਾਰੇ ਪਤਨ ਪਾਵਨ ਦੀਨ ਦਿਆਲ ਭਗਤ ਵੱਖੇ ਲਾਰ ਕੇ ਜੋ ਮਹਾਰਾਜ ਦੀਆਂ ਵਡਿਆਈਆਂ ਹਨ ਜੋ ਕਿਰਤ ਘਣਾ ਨੂੰ ਪਾਲਦਾ ਪ੍ਰਭ ਨਾਨਕ ਸਾਹਿਬ ਸਿੰਘ ਦੀਆਂ ਵਡਿਆਈਆਂ ਦਾ ਮਾਲਕ ਸੈਲ ਪੱਖੇ ਨੇ ਜੰਤ ਪਾਏ ਤਾਂ ਕਰ ਵੀ ਤਾਂ ਅੱਗੇ ਕਰ ਧਰਿਆ ਉਸ ਦੀਆਂ ਵਡਿਆਈਆਂ ਦਾ ਵਿਚਾਰ ਕਰਨਾ ਚਾਹੀਦਾ ਹੈ ਇਹਨਾਂ ਵਡਿਆਈਆਂ ਦੀ ਵਿਚਾਰ ਨੂੰ ਸੁਣ ਕੇ ਸਾਡੇ ਨਾਲ ਪਿਆਰ ਕਰੇਗਾ ਸੁਣ ਕੇ ਕਰਮੀ ਆਵੇ ਕੱਪੜਾ ਕਿਰਨ ਮਹਾਰਾਜ ਅੱਗੇ ਦਰਸ਼ਨ ਕੀਤਾ ਗਰੀਬ ਨਵਾਜ ਜੀ ਕਰਮ ਨਹੀਂ ਕਰਨੇ ਚਾਹੀਦੇ ਕਰਮਾਂ ਕਰਕੇ ਹੀ ਨਹੀਂ ਪਰਮੇਸ਼ੁਰ ਦੀ ਪ੍ਰਾਪਤੀ ਹੋ ਸਕੇਗੀ ਤਾਂ ਸੁਣ ਕੇ ਗੁਰੂ ਮਹਾਰਾਜ ਸਾਹਿਬ ਉੱਤਰ ਦਿੰਦੇ ਹਨ ਕਰਮੀ ਆਵੇ ਕੱਪੜਾ ਦੇਖੋ ਕਰਮਾਂ ਦੇ ਕਰਨੇ ਕਰਕੇ ਤੇ ਬੇਰੁੱਤੀ ਕੱਪੜਾ ਹੀ ਬਾਰ ਬਾਰ ਆ ਕੇ ਪ੍ਰਾਪਤ ਹੋਵੇਗਾ ਤੇ ਜੋ ਜੋ ਕਰਮ ਕਰੇਗਾ ਆਦਮੀ ਜਿਹੇਗੇ ਉਹਦੇ ਅਨੁਸਾਰ ਸਰੀਰ ਉੱਤੇ ਕੱਪੜਾ ਹੀ ਮਿਲਦਾ ਰਹੇਗਾ ਉਸ ਵਾਸ਼ਨਾ ਅਨੁਸਾਰ ਉਹ ਪ੍ਰਾਪਤ ਹੁੰਦੀ ਰਹੇਗੀ ਨਗਰੀ ਮੋਖ ਦੁਆਰ ਸਤਿਗੁਰੂ ਸੱਚੇ ਪਾਤਸ਼ਾਹ ਮੁਕਤੀ ਕਿਵੇਂ ਪ੍ਰਾਪਤ ਹੋਵੇਗੀ ਤਾਂ ਮਹਾਰਾਜ ਕਹੇ ਨਗਰੀ ਮੋਖ ਦੁਆਰ ਪਰਮੇਸ਼ੁਰ ਦੀ ਨਗਰ ਕਿਰਪਾ ਦ੍ਰਿਸ਼ਟੀ ਕਰਕੇ ਇਹ ਦੁਆਰ ਸੰਸਾਰ ਤੋਂ
ग्यारह वाले शरीर तो मुक्ति का दरवाजा ज्ञान सानू महाराज की कृपा दृष्टि करके प्राप्त होगा। कर्मी आया कपड़ा निष्काम कर्म ये पुरुष करे सेवा कट हो मेहकामी फिर आया कपड़ा प्रेम रूपी वस्त्र उसके काम प्राप्त होना है। प्रेम पटोला कैसा दिता ढकन की कर मेरी दाना दीना साई मेहंदा नानक सार न जाना तेरी ये निष्काम कर्मा दे करने करके प्रेम रूपी सिरे का कपड़ा आके प्राप्त होगा। जब प्रेम रूप कपड़ा प्राप्त में तो नगरी वोह द्वार ज्ञान दृष्टि वाले शरीर की नगर करके द्वार संसार को मोह प्राप्त होती है। नानक एवा जानी है चौधरी साल जी कहने हिस्से उस प्रकार जान लीजा है अपनी चुपराइया सियाणता छद के ओरी रियाज चल पीदा है। सब आपे सकिया अपने आप रूप ही सके स्वरूप जो और प्राप्त रूप है सारे जातना आप रूप ही सच्चा स्वरूप है सारे विकराज रूप है आपे आप है संतन की सिंह साथी साथी सो बोले जो देखे आखी नहीं लेत कुछ पुनना पाप नानक का प्र आपे आप इस प्रकार सच स्वरूप जो है सारे विकराज रूप अपना आप रूप ही प्राप्त होता है। इस प्रकार गुरां दे विदेश द्वारा जानना करिए हम कैसे जन मारे नमस्कार की गुरु अंगद साहब ने महाराज अगे प्रश्न किए कि महाराज सतगुरु के पास सिख में जाके किस प्रकार बोलना चाहिए है तो गुरु महाराज साहब जी उत्तर देंगे है कि दंड कन में इस कही है सारिया पिता का अन्वय करके इस प्रकार सुनो दंड कन में होंगे छोटे छोटे पैरों में वखो वखरे करके उच्चारण करना इतने कुछ नहीं उच्चारण करते हैं। ਵਿੱਚ ਬਾਣੀ ਅੰਮ੍ਰਿਤ ਸਾਰੇ ਗੁਰਬਾਣੀ ਕਹੇ ਸੇਵਕ ਜਨਮਾਨੇ ਪਰ ਤੱਕ ਗੁਰੂ ਨਿਸਤਾਰੇ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ ਚਲਾਈ ਗਈ ਦਮਦਮੀ ਟਕਸਾਲ ਦੇ ਬਾਰਵੇਂ ਮੁਖੀ ਸੱਚਖੰਡ ਵਾਸੀ ਗਿਆਨੀ ਗੁਰਬਚਨ ਸਿੰਘ ਜੀ ਵੱਲੋਂ ਦਸਾਂ ਪਾਤਸ਼ਾਹੀਆਂ ਦੇ ਪਾਵਨ ਸਰੂਪ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਸੰਪੂਰਨ ਲੜੀਵਾਰ ਕਥਾ ਆਰੰਭ ਹੋਣ ਜਾ ਰਹੀ ਹੈ। ਦਰਬਾਰ ਸਾਹਿਬ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਮੁਖੀ ਦਮਦਮੀ ਟਕਸਾਲ ਜਥਾ ਪਿੰਡਰਾਂ ਮਹਿਤਾ ਅੰਮ੍ਰਿਤਸਰ।